शजा साहब अस्सलाम वालेकुम। वालेकुम सलाम सर। आज सुनाओ की हाल है। बहुत कंग्रेचुलेशन जी तानू। सर मेहरबानी ते सारा जेड़ा ना तुहाडी वजह ते तुहाडे स्टाफ दी वजह ते मैं इस मंजिल नु पा सकिया। आमीन शुक्रिया जी। मिस्टर शहजाद अहमद साहब ने पाकिस्तान सियालकोट तू ने और इटली नोवारा तू सियालकोट अलामा इकबाल साहब का शहर। बहुत कंग्रेचुलेशन जी, बड़िया मुबारक, बड़िया जनाब तुहानू वधाइया जी। शहजाद साहब पास हुए, मुबारक हों जनाब शहजाद साहब, चौकियां चौकियां अल्लाह पाक तुहानू कामयाब करे। ते शहजाद साहब तुसी अपनी पढ़ाई दे बारे कुछ शेयर करना चाहो, तुहानू कैसी लगी और मुश्किल लगी ते किंज आसान कीता जी। सर मैं जो शहर तो तलक रखना ना, इतने हर बंदे का जेहन है कि लसेंस हो ही नहीं सकता, जो करना तो दो नंबर तरीके नाल करना, अदरवाइज ये नहीं हो सकता। जो असा वीडियो वेखियां तुहाडे कोल पढ़ना शुरू किया, असा आख्या कि लसेंस जेड़ा काम ही कोई जेड़ा मुश्किल मुश्किल नहीं है। वाह वाह वाह, बिल्कुल, यानी मसला ही कोई, चक्कर ही कोई। बिल्कुल जी हो जी। ते दूसरा सर वो मैं उस बंदे दे गल नाल लग रही हां, मेरा अपना छोटा बेटा वे ते जुमा पढ़ा ना, मैं आप किसी दे नाल जाना वा ते उनू किस तरह अपने नाल लेके जांदा। ते हुण लसेंस अल्लाह दा शुक्र हो गया, ये सारा क्रेडिट तुहानू जांदा वे, ते इंशाल्लाह हुण जुमे ते उनू नाल लेके जा करां। आमीन। वेखो जी, अली पतंते दी दुआ बन इंशाल्लाह, माशाल्लाह माशाल्लाह, सेंटर वास्ते ते कल बन जानी। अच्छा शहजाद साहब, तुसी अपनी रूटीन च किंज टाइम कढ़दे सी? जिहड़ा साडा मसला है साडियां जीआं दा कि जी कम्मां काजां च टाइम नहीं निकलदा। जिहड़ा ना मैनूं तुहाडी एप्लीकेशन ने बहुत हैल्प दित्ती है, क्योंकि मैं ड्यूटी करना शामी 4 बजे तो राती 11 बजे तक, ते आ के ना ते एप्लीकेशन तो 2-3 घंटे जिहड़ा सी पढ़दा रहिंदा सां। आके काम तो 2-3 घंटे। हर वीडियो हर क्लास दी रिवीजन करदे सी या कई बारी डंडी मार जांदे सी? नहीं मैं ना ज्यादातर तैयारी जिहड़ी एप्लीकेशन तो कीती है, एक पहले चैप्टर तो शुरू कीता सी ते एंड तक जिहड़ा उसे तरतीब वाइज चलदा गया। हाँ, लेकिन मतलब क्लास ला के वीडियो दे विच ही उनू रिवाइज करदे सी कि नहीं? ऐसी सवाल। नहीं नहीं, वो रिवाइज जिहड़ा नु करना हर सूरत ते, अदरवाइज कोई फायदा नहीं। रिवाइज जरूर ब्रदर करते सी और तकरीबन 2-3 वीडियो डेली भी देख दे सी। हाँ जी, दो तीन लेक्चर जो सी ना जरूर मैं इन्हां नू जेड़ा सी करदा। शुरू शुरू तो चैप्टर भी गिणदे रहंदे सी बार बार, यार किन्ने कु ज्यादा ने, किन्ने कु पाजी ने, यार नहीं कोई टेंशन नहीं। नहीं नहीं सर, मैं दस्या ना कि शुरू शुरू जो सानू यही लगदा सी कि भाई ये लसेंस जेड़ा ना बहुत मुश्किल है, ये नहीं हो सकता। ਜਿਉਂ ਅਗਾਂ 3-4 ਚੈਪਟਰ ਤੇ ਗਏ ਆ ਨਾ ਤੇ ਉਹ ਹੀ ਬਾਰ ਬਾਰ ਰਿਵਾਈਜ਼ ਹੁੰਦਾ ਗਿਆ ਵੇ, ਤੇ ਫਿਰ ਆਖਿਆ ਕਿ ਇਹ ਤੇ ਚੀਜ਼ ਹੀ ਕੋਈ ਨਹੀਂ ਸੀ ਹੈ। ਦੂਸਰਾ ਜਿਹੜਾ ਤੁਹਾਡਾ ਪੜ੍ਹਾਉਣ ਦਾ ਸਟਾਈਲ ਜਿਹੜਾ ਵੇ ਨਾ, ਇਹਦੇ ਵਜ੍ਹਾ ਤੋਂ ਅਸੀਂ ਅੱਜ ਇਸ ਮੰਜ਼ਿਲ ਤੇ ਪਹੁੰਚੇ ਹਾਂ, ਨਹੀਂ ਤੇ ਅਸੀਂ ਜਿਹੜਾ ਅਸੀਂ ਲਾਇਸੈਂਸ ਨਹੀਂ ਕਰ ਸਕਦੇ ਹੈ। ਵੈਰੀ ਗੁੱਡ ਸਟੂਡੈਂਟ ਹੈ। ਬੜੀ ਗੱਲ ਇਹਨਾਂ ਦੀ ਮੈਨੂੰ ਪਸੰਦ ਆਈ ਹੈ ਕਿ 3-4 ਚੈਪਟਰਾਂ ਤੋਂ ਬਾਅਦ ਮੈਂ ਦੇਖ ਰਿਹਾ ਕਿ ਉਹ ਹੀ ਲਫ਼ਜ਼ ਪੁਰਾਣੇ ਹੀ ਹੁਣ ਤੇ ਅੱਗੇ ਆ ਰਹੇ ਨੇ ਔਰ ਮੈਨੂੰ ਸੌਖਾ ਲੱਗਣਾ ਸ਼ੁਰੂ ਹੋ ਗਿਆ। ਦੂਸਰਾ ਸਰ ਤੁਹਾਡੇ ਜਿਹੜੇ ਟ੍ਰਿਕ ਨੇ ਨਾ, ਇਹ ਮੈਂ ਜਦੋਂ ਸਕੇਦਾ ਕੀਤਾ ਸੀ ਤਕਰੀਬਨ 7-8 ਦੇ ਵਿੱਚ ਟ੍ਰਿਕ ਦੇ ਨਾਲ ਹੱਲ ਹੋ ਗਏ, 4 ਮਿੰਟ ਚ ਮੈਂ ਸਕੇਦਾ ਕਰਕੇ ਤੇ ਪਰਾਂ ਮਾਰਿਆ। 4 ਮਿੰਟ ਚ ਸਕੇਦਾ, ਵੇਖੋ ਭੈਣ ਹੋਰੀ ਵੀ ਇਹੀ ਦੱਸ ਰਹੇ ਸੀ 4-5 ਮਿੰਟ ਚ। ਚਲੋ ਤੁਹਾਡੀਆਂ ਗੱਲਾਂ ਸੁਣ ਕੇ ਪਾਸ ਹੋਣ ਵਾਲੇ ਹੋ, ਸਾਨੂੰ ਇੱਕ ਤੇ ਤਸੱਲੀ ਹੋ ਗਈ ਕਿ ਇਮਤਿਹਾਨ ਵਾਲੇ ਦਿਨ ਟਾਈਮ ਦੀ ਟੈਨਸ਼ਨ ਨਹੀਂ ਫਿਰ ਬਣਦੀ ਕਿ ਅਜੇ 20 ਮਿੰਟ ਹਰੇ ਥੋੜੇ। ਨਾ ਸਰ ਕੋਈ ਮਸਲਾ ਨਹੀਂ, ਇਹ ਜਿਹੜਾ ਨਾ ਅਸੀਂ 7 ਇਮਤਿਹਾਨ ਦੇਣ ਵਾਲੇ ਹਾਂ, ਇੱਕ ਮੈਂ ਫਾਰਨਰ, ਬਾਕੀ A to Z ਇਟਾਲੀਅਨ ਸਨ, ਵਿੱਚੋਂ 2 ਇਟਾਲੀਅਨ ਫੇਲ ਹੋਏ ਸਨ, ਤੇ ਸਭ ਤੋਂ ਪਹਿਲਾਂ ਮੈਂ ਸਕੇਦਾ ਕਰਕੇ ਤੇ ਉਹਨਾਂ ਨੂੰ ਕਿਹਾ ਸੀ ਵੀ ਮੈਂ ਕਰ ਲਏ। ਵੈਰੀ ਗੁੱਡ, ਪਹਿਲੇ ਨੰਬਰ ਤੇ ਖੜੇ ਹੋਣ ਵਾਲੇ ਜਵਾਨ ਨੇ ਸਾਡੇ, ਮਾਸ਼ਾਅੱਲਾ। ਇਮਤਿਹਾਨ ਵਾਲੇ ਆਪ ਕੀ ਕਾਂਪੇ ਟਾਂਗ ਰਹੀ ਸੀ ਜਾਂ ਨਹੀਂ? ਸਰ ਥੋੜਾ ਜਿਹਾ ਸੱਚੀ ਦੱਸਾਂ, ਸ਼ੁਰੂ ਤੋਂ ਜਦੋਂ ਬੈਠੇ ਆ ਨਾ ਨਰਵਸ ਹੋਏ ਆ, ਜਦੋਂ ਸਕੇਦਾ ਵੇਖਿਆ ਤੁਹਾਡੀਆਂ ਉਹ ਨਿਸ਼ਾਨੀਆਂ ਬੜੀ ਗੱਲ। ਕਿਤਨੀਆਂ ਕੁ ਨਿਸ਼ਾਨੀਆਂ ਆਈਆਂ ਸੀ ਸ਼ਹਿਜ਼ਾਦ ਸਾਹਿਬ? ਤਕਰੀਬਨ 7 to 8 ਤਕਰੀਬਨ ਜਿਹੜਾ ਨਾ ਨਿਸ਼ਾਨੀਆਂ ਵਿੱਚ ਆਇਆ ਸਾਂ। 4 ਮਿੰਟ ਚ ਸਕੇਦਾ ਕਰ ਲਿਆ, ਬੜਾ ਮਜ਼ਾ ਆ ਰਿਹਾ ਸੀ। ਇੱਕ ਤੁਸੀਂ ਇੱਕ ਤੇ ਲਾਵੇਂ ਮੈਨੂੰ ਯਾਦ
ਤੁਸੀਂ ਸੈਂਪਰੇ ਕਹਿੰਦੇ ਹੋ ਕਿ ਨਾ ਉਹ ਰਾਜੋ ਜਿਹੜਾ ਨਾਮ ਹੀ ਹੁੰਦਾ ਵੇ ਸਾਡੇ ਪਾਕਿਸਤਾਨ ਤੇ ਉਹਨੂੰ ਸੈਂਪਰੇ ਵੇਰੋ ਕਹਿੰਦਾ, ਪਰ ਇੱਕ ਥਾਂ ਤੇ ਉਹ ਜਿਹੜਾ ਫਾਲਸ ਹੋਵੇ ਕਿ ਉਹ ਪੂਰਵਾ ਜਿਹੜਾ ਲਿਖਿਆ ਸੀ ਲਾਰਗਾ ਉਹਦੇ ਵਿੱਚ ਉਹਨੂੰ ਫਾਲਸੋ ਕਰਨਾ ਹੈ। ਰਾਜੋ ਕੂਰਵਾ ਲਾਰਗਾ ਚ ਫਾਲਸ ਹੋਏ, ਬਾਕੀ ਸਾਰੀ ਬੁੱਕ ਚ ਵੇਰਵੇ। ਵੈਰੀ ਗੁੱਡ। ਫਿਰ ਇੱਕ ਦਾ ਇਨਕਰੋਚੋ ਇੱਕ ਉਹ ਪ੍ਰੈਜੀਡੈਂਸੀ ਦੇ ਵਿੱਚ ਆਉਂਦਾ ਵੇ, ਉਹਦੇ ਚ ਮੈਨੂੰ ਅਕਸਰ ਮੇਰੀ ਗਲਤੀ ਆਉਂਦੀ ਸੀ ਤੇ ਉਹ ਮੈਂ ਉਹਨੂੰ ਜ਼ਿਹਨ ਚ ਰੱਖਿਆ ਸੀ। ਉਹ ਵਰਡ ਆਇਆ ਵੀ ਮੈਂ ਫਿੱਕੇ ਚੱਲ ਗਿਆ ਹੀ ਹਾਂ ਬਿਲਕੁਲ ਉੱਥੋਂ ਵੇਖ ਕੇ ਉਹਨੂੰ ਮੈਂ ਫਿਰ ਉਹ ਕਰ ਸੜੇ ਨਾਲ। ਤੇ ਸ਼ਹਿਜ਼ਾਦ ਸਾਹਿਬ, ਇਸ ਕਿੱਦੇ ਦੇ ਦੌਰਾਨ ਤੁਸੀਂ ਇਮੇਜਿਨ ਕਰ ਰਹੇ ਸੋ ਮੰਨੂ ਨਾਲ ਕਿ ਸਰ ਨੇ ਇੱਥੇ ਇਹ ਬੋਲਿਆ ਜਾਂ ਨਹੀਂ ਸੀ ਹੋ ਪਾ ਰਿਹਾ? ਜਿੰਨੀ ਦੇਰ ਉੱਥੇ ਅੰਦਰ ਕਮਰਾ ਧਿਆਨ ਜਾਂ ਤੁਸੀਂ ਆਈ ਸਾਡੇ ਨਾਲ ਸੋ ਨਾਲ ਸੀ। ਵੈਰੀ ਗੁੱਡ, ਵੈਰੀ ਗੁੱਡ। ਮੈਂ ਕਿਹਾ ਤੁਸੀਂ ਨਾਲ ਸੀ ਤੇ ਨਿਸ਼ਾਨੀਆਂ ਜ਼ਿਹਨ ਚ ਆ ਰਹੀਆਂ ਸਨ। ਤੇ ਮੈਂ ਤੁਹਾਨੂੰ ਦੱਸਿਆ ਕਿ ਉਹ ਟਾਂਕੇ ਕਾਵਰੀ ਦੀ ਉਹ ਕੰਮ ਹੋ ਗਿਆ ਸੀ। ਮਹਿਸੂਸ ਕਰਨਾ, ਇਹਦਾ ਬੜਾ ਫਾਇਦਾ ਹੋਣਾ ਜੀ। ਜਿਸ ਵਕਤ ਤੁਸੀਂ ਬੈਠ ਜਾਓ ਤੇ ਤੁਸੀਂ ਇੰਜ ਕਹਿਣ ਸਮਝਣਾ ਵੀ ਅਲੀ ਭਾਈ ਮੇਰੇ ਨਾਲ ਬੈਠਾ ਹੈ, ਇਹਦਾ ਬੜਾ ਫਾਇਦਾ ਹੋਣਾ ਜੀ। ਤੁਸੀਂ ਨਾ ਇੱਕ ਤੇ ਅੰਦਰ ਦਾ ਡਰ ਖਤਮ ਹੋ ਜਾਏਗਾ, ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪੜ੍ਹਾਈ ਚ ਕਲਾਸਾਂ ਚ ਮੈਂ ਮਤਲਬ ਅਸੀਂ ਪੜ੍ਹਦੇ ਪੜ੍ਹਾਉਂਦੇ ਰਹੇ ਹਾਂ, ਉਸ ਟਾਈਮ ਜ਼ਿਹਨ ਚ ਆਉਣਾ ਸ਼ੁਰੂ ਹੋ ਜਾਣਗੀਆਂ। ਤੇ ਅੱਛਾ ਸ਼ਹਿਜ਼ਾਦ ਸਾਹਿਬ, ਇਮਤਿਹਾਨ ਚ ਤੁਸੀਂ ਪੂਰੇ ਖੁਸ਼ ਸੀ, ਤੁਹਾਨੂੰ ਪਤਾ ਸੀ ਮੈਂ ਪਾਸ ਹੋ ਜਾਣਾ, ਇੰਜ ਦਾ ਪੇਪਰ ਦਿੱਤਾ ਜਾਂ ਡਰ ਵੀ ਸੀਗਾ? ਬਿਲਕੁਲ ਸਰ, ਮੈਂ ਪੂਰਾ ਕੋਨਫੀਡੈਂਸ ਸਾਂ ਕਿਉਂਕਿ ਇਟਾਲੀਅਨ ਲੜਕੀ ਸੀ ਤੇ ਉਹਨੂੰ ਮੈਂ ਪੁੱਛਿਆ ਵੀ ਤੇਰਾ ਕਿਸ ਤਰ੍ਹਾਂ ਦਾ ਗਿਆ ਵੇ, ਤੇ ਕਹਿੰਦੀ ਇਹ ਸਕੂਰੋ ਨਹੀਂ ਹੈ, ਮੈਂ ਤੇ ਮੈਂ ਤੇ 100% ਸਕੂਰੋ ਹਾਂ। ਵਾਹ ਵਾਹ ਵਾਹ, ਡਨ ਸੀ। ਔਰ ਗਲਤੀਆਂ ਫਾਈਨਲੀ ਕਿੰਨੀਆਂ ਆਈਆਂ? ਸਰ ਮੈਂ ਨਾ ਉਹਨਾਂ ਨੇ ਦੱਸਿਆ ਪੈਰ ਕਿ ਮੈਨੂੰ ਜਿੱਥੋਂ ਤੱਕ ਨਾ ਮੇਰੀ ਜ਼ੀਰੋ ਗਲਤੀ ਹੋਣੀ ਹੈ, ਉਹਨਾਂ ਨੂੰ ਸਕੂਲ ਵਾਲਿਆਂ ਨੂੰ ਮੈਂ ਕਿਹਾ ਕਿ ਮੈਨੂੰ ਪ੍ਰਿੰਟ ਕੱਢ ਕੇ ਦਿਓ, ਕਹਿੰਦੇ ਨੇ ਤੂੰ ਪਾਸ ਹੋ ਗਿਆ ਨਾ, ਕਿਉਂਕਿ ਇੱਥੇ ਪਾਕਿਸਤਾਨੀ ਬਹੁਤ ਘੱਟ ਪਾਸ ਹੁੰਦੇ ਨੇ, ਸਾਰੇ 2 ਨੰਬਰ ਤਰੀਕੇ ਨਾਲ ਕਰਦੇ ਨੇ, ਤੇ ਉਹ ਸਾਨੂੰ ਤਾਂ ਵੇਖ ਕੇ ਅੰਜ ਵੇਂਦੇ ਨੇ ਕਿ ਬਈ ਇਹਨਾਂ ਕੁਛ ਹੈ ਹੀ ਲਾਈ ਜਾਵੇ। ਅੱਲਾ ਵੇਖਿਆ ਜੇ ਉਹ, ਇਨਸ਼ਾਅੱਲਾ ਤੁਸੀਂ ਆਪਣਾ ਲੋਹਾ ਮਨਵਾ ਰਹੇ ਹੋ, ਹੁਣ ਇਹਨਾਂ ਨੂੰ ਗੋਰਿਆਂ ਨੂੰ ਤੁਸੀਂ ਇਹ ਦੱਸਦੇ ਹੋ ਪੇ ਪਕਾ ਦਿੱਤਾ। ਮੈਂ ਨਾ ਐਡਮਿਸ਼ਨ ਆਟੋ ਸਕੂਲ ਦੇ ਥਰੂ ਲਿਆ ਸੀ ਨਾ, ਤੇ ਮੈਂ ਉਹਨੂੰ ਕਿਹਾ ਕਿ ਜਿੰਨੀ ਜਲਦੀ ਹੋ ਸਕਦੇ ਮੈਨੂੰ ਡੇਟ ਲੈ ਕੇ ਦੇ, ਤੇ ਮੇਰੇ ਇੱਕ ਵੱਲ ਮੂੰਹ ਵੱਲ ਵੇਂਦੀ ਸੀ ਵੀ ਤੂੰ ਤਿਆਰੀ ਕੀਤੀ ਹੈ, ਮੈਂ ਤੈਨੂੰ ਹੁਣ ਕਿੱਦਾਂ ਕਰਕੇ ਵਿਖਾਨਾ ਵਾ ਜੇ ਤੈਨੂੰ ਨਹੀਂ ਯਕੀਨ ਆ, ਤੁਹਾਡੇ ਜਿਹੜੇ ਪੈਸਾਨ ਉਹਨੇ ਸਾਰੇ ਜਿਹੜਾ ਨਾ ਦੂਸਰੇ ਤਰੀਕੇ ਨਾਲ ਕਰ ਦੇਣ, ਮੈਂ ਤੇਰੇ ਕੋਲ ਬਹਿ ਕੇ ਸਕੇਦਾ ਕਰਨਾ, ਤੂੰ ਮੇਰੀ ਜਿਹੜਾ ਨਾ ਡੇਟ ਲੈ ਕੇ ਮੈਨੂੰ ਦੇ। ਵਾਹ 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 ਯਾਦ ਭਾਈ, ਕਿੰਨੇ ਟਾਈਮ ਦੀ ਡੇਟ ਮਿਲੀ ਨਵਾਰੇ? ਤੂੰ ਮੈਂ ਵੀ ਨਵਾਰੇ ਅਪਲਾਈ ਕਰਨਾ ਨਾ, ਤਾਂ ਮੈਂ ਪੁੱਛਦਾ ਹਾਂ। ਤਕਰੀਬਨ 25-30 ਦਰਮਿਆਨ ਜਿਹੜਾ ਟਾਈਮ ਦੇ ਰਹੇ ਨੇ। ਲੇਕਿਨ ਉਹਨਾਂ ਨੇ ਫਰੂਖ ਆਟੋ ਸਕੂਲੇ ਦੇ ਜ਼ਰੀਏ ਕੀਤਾ ਹੈ, ਥੋੜਾ ਇਹ ਵੀ ਤੁਸੀਂ ਦੇਖਣਾ ਹੈ। ਆਟੋ ਸਕੂਲੇ ਦੇ ਜ਼ਰੀਏ 25-30 ਦਿਨ ਇਹਨਾਂ ਨੂੰ ਲੈ ਕੇ ਦਿੱਤੇ ਉਹਨਾਂ ਨੇ। ਮੇਰੇ ਦੋਸਤ ਡਾਇਰੈਕਟ ਲਈ ਸੀ, ਉਹਨਾਂ 3-3.5 ਮਹੀਨੇ ਦੀ ਅਪਾਇੰਟਮੈਂਟ ਮਿਲੀ ਸੀ। ਹਾਂ ਉਹ ਸੀ ਨਾ ਇਹ, ਕਿਉਂਕਿ ਸਟੂਡੈਂਟ ਇਹ ਹਿਸਾਬ ਹੈ, ਹਰ ਸ਼ਹਿਰ ਦਾ ਆਪਣਾ ਆਪਣਾ ਹਿਸਾਬ ਹੈ। ਤ੍ਰੈਂਤੋ ਵਾਲੇ ਕਹਿ ਰਹੇ ਨੇ ਕਿ ਡਾਇਰੈਕਟ ਮਹੀਨੇ ਦੀ ਲੱਭ ਜਾਂਦੀ ਹੈ, ਔਰ ਨਵਾਰਾ ਵਾਲੇ ਕਹਿ ਰਹੇ ਨੇ ਡਾਇਰੈਕਟ 3 ਮਹੀਨਿਆਂ ਦੀ ਦੇ ਰਹੇ ਨੇ, ਹਨਾ। ਬਲਕਿ ਮੈਂ ਤੁਹਾਨੂੰ ਇਹ ਵੀ ਕਹਾਂਗਾ ਕਿ ਆਪਣਾ ਆਪਣੇ ਸ਼ਹਿਰ ਦਾ ਹਿਸਾਬ ਲਾ ਕੇ ਨਾ ਥੋੜਾ ਪਤਾ ਕਰ ਲਓ ਕਿ ਕਿੰਨੀ ਕੁ ਲੌਂਗ ਡੇਟ ਦੇ ਰਹੇ ਨੇ, ਫਿਰ ਆਪਣੀਆਂ ਗਲਤੀਆਂ ਦਾ ਹਿਸਾਬ। ਤੇ ਸ਼ਹਿਜ਼ਾਦ ਸਾਹਿਬ ਕਹਿ ਰਹੇ ਨੇ ਕਿ ਸਾਡੇ ਇਲਾਕੇ ਚ ਇਹ ਰਿਵਾਜ਼ ਹੈ ਕਿ ਉੱਥੇ ਗੇਮਾਂ ਸ਼ੇਮਾਂ ਹੀ ਨਾਲੀ ਕਿਸੇ ਨੇ ਕੀਤਾ, ਪੜ੍ਹ ਕੇ ਕੋਈ ਨਹੀਂ ਕੀਤਾ, ਲੇਕਿਨ ਮੈਂ ਉਸ ਇਲਾਕੇ ਵਿੱਚ ਇਨਸ਼ਾਅੱਲਾ ਪੜ੍ਹ ਕੇ ਕੀਤਾ। ਤੇ ਤੁਸਾਂ ਨੂੰ ਕਿਸ ਤਰ੍ਹਾਂ ਫਿਰ ਹਿੰਮਤ ਹੋ ਗਈ? ਹਨੇਰਾ ਹੀ ਹਨੇਰਾ ਸੀ ਹਰ ਪਾਸੇ, ਤੇ ਤੁਸੀਂ ਕਿੰਜ ਫਿਰ ਹਿੰਮਤ ਕਰ ਲਈ ਪੜ੍ਹ ਕੇ? ਮੇਰੇ ਦੋਸਤ ਆਤਫ ਨਾ ਸੀ, ਉਹਨਾਂ ਤੁਹਾਡੇ ਕੋਲ ਪੜ੍ਹ ਕੇ ਕੀਤਾ। ਇੱਕ ਦਿਨ ਉਹਨਾਂ ਦੀ ਮੈਂ ਤਸਵੀਰ ਵੇਖੀ ਨਾ, ਇਸੇ ਤਰ੍ਹਾਂ ਲੱਗੀ ਫੇਸਬੁੱਕ ਤੇ, ਤੇ ਕੁਝ ਤੁਹਾਡੀਆਂ ਉਹ ਵੀਡੀਓ ਜਿਹੜੀਆਂ ਯੂਟਿਊਬ ਤੇ ਚੜੀਆਂ ਹੁੰਦੀਆਂ ਨੇ ਉਹ ਵੇਖੀਆਂ। ਤੁਹਾਡਾ ਪੜ੍ਹਾਉਣ ਦਾ ਸਟਾਈਲ ਬੜਾ ਜਿਹੜਾ ਨਾ ਸਿੰਪਲ ਜਿਹਾ ਸੀ, ਉਹ ਵੇਖ ਕੇ ਮੈਂ ਆਖਿਆ ਕਿ ਜਿਹੜਾ ਨਾ ਟਰਾਈ ਕਰਨੀ ਚਾਹੀਦੀ। ਟਰਾਈ ਕਰਨੀ ਚਾਹੀਦੀ, ਔਰ ਅੱਜ ਮਾਸ਼ਾਅੱਲਾ ਪਾਸ ਹੋ ਕੇ ਬੈਠੇ ਨੇ। ਯਕੀਨਨ ਇੱਕ ਬੜਾ ਟਾਰਗੇਟ ਹੈ ਅਗਰ ਦੂਸਰੇ ਹਿਸਾਬ ਨਾਲ ਦੇਖਿਆ ਜਾਏ ਨਾ ਪਾਕਿਸਤਾਨ। ਫਿਰ ਮੈਂ ਦੋ ਦੋਸਤ ਹੋਰਨਾਂ ਨੂੰ ਮਸ਼ਵਰਾ ਦਿੱਤਾ, ਉਹ ਆਲਰੇਡੀ ਤੁਹਾਡੇ ਕੋਲ ਪੜ੍ਹ ਰਹੇ ਨੇ ਜੀ, ਤੇ ਉਹ ਜਿਹੜਾ ਨਾ ਇਨਸ਼ਾਅੱਲਾ ਅੱਗੋਂ
ਦੂਸਰਿਆਂ ਦੋਸਤਾਂ ਨੂੰ ਵੀ ਮਸ਼ਵਰਾ ਦੇ ਰਿਹਾ ਕਿ ਇਹਨਾਂ ਦਾ ਤਜਰਬਾ ਬਹੁਤ ਸਿੰਪਲ ਹੈ, ਤੁਸੀਂ ਟਰਾਈ ਕਰੋ। ਅੱਛਾ ਸ਼ਹਿਜ਼ਾਦ ਸਾਹਿਬ, ਮੈਂ ਇਹ ਕਹਿਣਾ ਚਾਹ ਰਿਹਾ ਸੀ ਕਿ ਬਹੁਤ ਸਾਰੇ ਦੋਸਤ ਨੇ ਤੁਹਾਡੇ ਆਣ ਭਾਈ ਜਿਹੜੇ ਕੰਮਾਂ ਕਾਜਾਂ ਵਾਲੇ ਨੇ, ਸਿਰਫ ਨਾ ਉਹਨਾਂ ਦੇ ਵਹਿਮ ਦਿਮਾਗ 'ਚ ਇਹ ਬੈਠਿਆ ਹੋਇਆ ਕਿ ਯਾਰ ਸ਼ਾਇਦ ਸਾਡੇ ਕੋਲ ਨਾ ਟਾਈਮ ਨਹੀਂ ਬਣਨਾ, ਸਾਡੀ ਮਸਰੂਫੀਅਤ ਬਹੁਤ ਹੈ, ਔਰ ਇਹ ਪੜ੍ਹਾਈ ਵਾਲਾ ਜਿਹੜਾ ਕੰਮ ਇਹ ਜ਼ਰਾ ਟਾਈਮ ਮੰਗਦਾ, ਤੇ ਉਹਨਾਂ ਨੂੰ ਕੁਛ ਕਹਿਣਾ ਚਾਹੋ। ਉਹ ਸ਼ਾਇਦ ਇਹ ਸਮਝਦੇ ਨੇ ਕਿ ਜਿਵੇਂ ਬਚਪਨ 'ਚ ਸਕੂਲ ਬੱਚਿਆਂ ਨੂੰ ਸਕੂਲ ਅਸੀਂ ਭੇਜਦੇ, ਉਹ ਸਾਰਾ ਸਾਰਾ ਦਿਨ ਪਸਤਾ ਲੈ ਕੇ ਕਿਤਾਬਾਂ ਲੈ ਕੇ ਪੜ੍ਹਦੇ, ਸ਼ਾਇਦ ਤੁਹਾਨੂੰ ਉਹ ਬਣਨਾ ਪੈਣਾ, ਤੇ ਉਹ ਤੇ ਅਸੀਂ ਕਰ ਨਹੀਂ ਸਕਦੇ, ਲਿਹਾਜ਼ਾ ਉਹ ਲਾਇਸੈਂਸ ਨੂੰ ਹੱਥ ਨਹੀਂ ਪਾਉਂਦੇ ਪਏ। ਜੀ ਮੈਂ ਸਰ ਕਹਾਂਗਾ, ਜਿਹੜਾ ਵੀ ਬੰਦਾ ਤੁਹਾਡੇ ਨਾਲ ਅਟੈਚ ਹੋ ਗਿਆ ਨਾ, ਉਹ ਲਾਇਸੈਂਸ ਜਿਹੜਾ ਵੇ ਸਮਝੋ ਆਪਣੀ ਜੇਬ 'ਚ ਸਮਝੇ। ਵਾਹ ਵਾਹ ਵਾਹ, ਲਾਇਸੈਂਸ ਉਸਕੀ ਜੇਬ ਮੇ ਹੈ, ਠੀਕ ਹੈ ਜੀ, ਬਹੁਤ ਸ਼ਾਨਦਾਰ। ਲੇਕਿਨ ਟਾਈਮ ਦੀ ਉਹਨਾਂ ਦੀ ਕੀ ਗੱਲ ਹੈ, ਤੋ ਉਹਨਾਂ ਨੂੰ ਥੋੜਾ ਕਹਿਣਾ ਚਾਹੋਗੇ? ਸਾਰੇ ਤੁਸੀਂ ਵੀ ਜੌਬ ਮਜ਼ਦੂਰੀ ਵਾਲੇ ਸੀ। ਬਿਲਕੁਲ ਸਰ, ਟਾਈਮ ਤੇ ਸਾਰੀ ਗੱਲ ਫਿਰ ਥੋੜਾ ਕੱਢਣਾ ਪੈਣਾ ਹੈ, ਆਪਣੇ ਜਿਹੜੇ ਟੂਰਨ ਵਾਈਜ਼ ਹੈ ਉਹਨਾਂ 'ਚੋਂ ਕੋਈ ਘੰਟਾ ਦੋ ਵੀ ਕੱਢ ਲੈਣ, ਤੇ ਲਾਇਸੈਂਸ ਜਿਹੜਾ ਇਨਸ਼ਾਅੱਲਾ ਤੁਹਾਡੇ ਕੋਲੋਂ ਪੜ੍ਹਨ, ਤੇ ਲਾਇਸੈਂਸ ਮੈਂ ਨਹੀਂ ਵੀ ਸਮਝਦਾ ਕਿ ਉਹ ਨਹੀਂ ਕਰ ਸਕਦੇ। ਥੈਂਕ ਯੂ, ਅੱਲਾ ਤੁਹਾਨੂੰ ਜਜ਼ਾਏ ਖੈਰ ਦੇ, ਲਵ ਯੂ ਸ਼ਹਿਜ਼ਾਦ ਸਾਹਿਬ।